ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। IRCC ਦੀ ਹੜਤਾਲ ਦੌਰਾਨ ਨਿਕਲਿਆ ਡਰਾ 3000 ਤੋਂ ਵੱਧ ਸੱਦੇ ਕੀਤੇ ਗਏ ਜਾਰੀ। ਏਅਰਪੋਰਟ ਤੇ ਹੜਤਾਲ ਯਾਤਰੀ ਹੋਏ ਪਰੇਸ਼ਾਨ। ਔਰਤਾਂ ਦੇ ਪ੍ਰੋਗਰਾਮ ਬਾਰੇ ਬੋਲੇ ਹਰਜੀਤ ਸੱਜਣ। ਫੈਡਰਲ ਸਰਕਾਰ ਦੇ ਪ੍ਰੋਗਰਾਮ ਦਾ ਕੀਤਾ ਜ਼ਿਕਰ। ਸ਼ੁੱਕਰਵਾਰ ਨੂੰ ਸਰੀ ਪੁਲਿਸ ਬਾਰੇ ਆਵੇਗਾ ਫੈਸਲਾ, ਪਤਾ ਲੱਗੇਗਾ ਸਰੀ ਵਿੱਚ ਹੋਵੇਗੀ ਕਿਹੜੀ ਪੁਲਿਸ। ਕਾਗਜ਼ ਦੇ ਬੈਗ ਹੋਣਗੇ ਬੰਦ। CBO ਨੇ ਲਿਆ ਇਸ ਬਾਰੇ ਫੈਸਲਾ। IRCC ਦੀ ਹੜਤਾਲ ਦੌਰਾਨ ਵੀ ਐਕਸਪ੍ਰੈਸ ਐਂਟਰੀ ਦਾ ਡਰਾ ਨਿਕਲਿਆ, ਜਿੱਥੇ 3000 ਤੋਂ ਵੱਧ ਉਮੀਦਵਾਰਾਂ ਨੂੰ ਸੱਦੇ ਜਾਰੀ ਕੀਤੇ ਗਏ। ਦੱਸਦੀ ਹੈ ਕਿ ਇਮੀਗ੍ਰੇਸ਼ਨ ਦਾ ਕੰਮ ਇਸ ਵੇਲੇ ਰੁਕਿਆ ਹੋਇਆ ਹੈ, ਕਿਉਂਕਿ IRCC ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਹੜਤਾਲ ਦੇ ਉੱਪਰ ਨੇ, ਜਿਸ ਤੋਂ ਬਾਅਦ ਹੁਣ ਐਕਸਪ੍ਰੈਸ ਐਂਟਰੀ ਦਾ ਜੋ ਤਾਜ਼ਾ ਡਰਾ ਸਾਹਮਣੇ ਆਇਆ, ਉਸ ਬਾਰੇ ਤੁਹਾਨੂੰ ਇਸ ਖਬਰ ਵਿੱਚ ਜਾਣਕਾਰੀ ਦੇਵਾਂਗੇ। IRCC ਦੀ ਹੜਤਾਲ ਦੌਰਾਨ ਐਕਸਪ੍ਰੈਸ ਐਂਟਰੀ ਦਾ ਡਰਾ ਨਿਕਲਿਆ, ਜਿਸ ਵਿੱਚ 3000 ਤੋਂ ਵੱਧ ਉਮੀਦਵਾਰਾਂ ਨੂੰ ਸੱਦੇ ਜਾਰੀ ਕੀਤੇ ਗਏ। ਦੱਸੀਏ ਕਿ ਸਾਲ 2023 ਦਾ ਇਹ 11ਵਾਂ ਡਰਾ IRCC ਵੱਲੋਂ ਐਲਾਨ ਕੀਤਾ ਗਿਆ, ਜਿੱਥੇ ਇਮੀਗ੍ਰੇਸ਼ਨ, ਰਿਫਿਊਜੀਜ਼ ਐਂਡ ਸਿਟੀਜ਼ਨਸ਼ਿਪ ਕੈਨੇਡਾ ਵੱਲੋਂ 3500 ਸੱਦੇ ਜਾਰੀ ਕੀਤੇ ਗਏ ਨੇ। ਇਸ ਵਾਸਤੇ ਉਮੀਦਵਾਰਾਂ ਦੇ ਕੋਲ ਘੱਟੋ-ਘੱਟ 483 ਕੰਪਰੀਹੈਂਸਿਵ ਰੈਂਕਿੰਗ ਸਿਸਟਮ ਸਕੋਰਸ ਹੋਣੇ ਜ਼ਰੂਰੀ ਰਹੇ। ਦੱਸੀਏ ਕਿ ਜਿਹੜੇ ਉਮੀਦਵਾਰਾਂ ਨੂੰ ਇਨਵੀਟੇਸ਼ਨ ਮਿਲੇ ਉਹ ਕੈਨੇਡੀਅਨ ਐਕਸਪੀਰੀਅੰਸ ਕਲਾਸ, ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਤੇ ਫੈਡਰਲ ਸਕਿਲਡ ਟ੍ਰੇਡਸ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਸਨ। ਦੱਸੀਏ ਕਿ ਇਸ ਤੋਂ ਪਹਿਲਾਂ ਜੋ 12 ਅਪ੍ਰੈਲ ਨੂੰ ਡਰਾ ਕੱਢਿਆ ਗਿਆ, ਉਸ ਤਹਿਤ 3500 ਉਮੀਦਵਾਰਾਂ ਨੂੰ ਇਨਵੀਟੇਸ਼ਨ ਮਿਲੇ। ਇਸ ਤਹਿਤ ਉਮੀਦਵਾਰਾਂ ਕੋਲ ਘੱਟੋ-ਘੱਟ 486 ਅੰਕ ਹੋਣੇ ਜ਼ਰੂਰੀ ਸਨ। ਪਹਿਲਾਂ 15 ਮਾਰਚ, 23 ਮਾਰਚ ਤੇ 29 ਮਾਰਚ ਦੌਰਾਨ ਵੱਡੇ ਡਰਾਜ਼ ਦਾ ਐਲਾਨ ਕੀਤਾ ਗਿਆ, ਜਿਨ੍ਹਾਂ ਡਰਾਜ਼ ਦੇ ਵਿੱਚ 7,000 ਉਮੀਦਵਾਰਾਂ ਨੂੰ ਇਨਵੀਟੇਸ਼ਨ ਜਾਰੀ ਕੀਤੇ ਗਏ ਤੇ CRS ਸਕੋਰ ਵੀ ਹੇਠਾਂ ਸੀ। ਮਾਰਚ ਮਹੀਨੇ ਦੇ ਵਿੱਚ ਇਕੱਲੇ ਮਹੀਨੇ ਅੰਦਰ ਹੀ 21,000 ਦੇ ਕਰੀਬ ਇਨਵੀਟੇਸ਼ਨ IRCC ਵੱਲੋਂ ਦਿੱਤੇ ਗਏ ਹਨ। ਜ਼ਿਕਰਯੋਗ ਹੈ ਕਿ ਐਕਸਪ੍ਰੈਸ ਐਂਟਰੀ ਵੱਲੋਂ ਲਗਾਤਾਰ ਡਰਾ ਕੱਢੇ ਜਾ ਰਹੇ ਨੇ, ਜਿਸ ਤਹਿਤ ਇਨਵੀਟੇਸ਼ਨ ਦਿੱਤੇ ਜਾ ਰਹੇ ਹਨ। ਏਅਰਪੋਰਟ ਦੇ ਉੱਪਰ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈ। ਇਸ ਸਮੇਂ ਫੈਡਰਲ ਮੁਲਾਜ਼ਮ ਹੜਤਾਲ ਦੇ ਉੱਪਰ ਨੇ। 1 ਲੱਖ ਤੋਂ ਵੱਧ ਕਰਮਚਾਰੀ ਹੜਤਾਲ ਦੇ ਉੱਪਰ ਗਏ, ਜਿਸ ਤੋਂ ਬਾਅਦ ਇਹ ਗੱਲ ਕਹੀ ਜਾ ਰਹੀ ਸੀ ਕਿ ਏਅਰਪੋਰਟ ਦੇ ਉੱਪਰ ਵੀ ਪ੍ਰਦਰਸ਼ਨ ਕੀਤਾ ਜਾਵੇਗਾ। ਟੋਰਾਂਟੋ ਪੀਅਰਸਨ ਏਅਰਪੋਰਟ ਤੋਂ ਜਾਣਕਾਰੀ ਸਾਹਮਣੇ ਆਈ, ਜਿੱਥੇ ਪ੍ਰਦਰਸ਼ਨ ਕੀਤਾ ਗਿਆ। ਯਾਤਰੀਆਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੈ। ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਪਰ PSAC ਮੈਂਬਰਸ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਯੂਨੀਅਨ ਦਾ ਇਸ ਬਾਰੇ ਕਹਿਣਾ ਹੈ ਕਿ ਹੜਤਾਲ ਦੇ ਮੱਦੇਨਜ਼ਰ 500 ਮੈਂਬਰਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਜੋ ਕਿ ਏਅਰਪੋਰਟ ਦੇ ਉੱਪਰ ਦੇਖਣ ਨੂੰ ਮਿਲਿਆ ਹੈ। ਪ੍ਰਦਰਸ਼ਨ ਦੌਰਾਨ ਜਿਹੜੇ ਸਫ਼ਰ ਕਰਨ ਵਾਲੇ ਯਾਤਰੀ ਸਨ, ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਿਆ, ਕਿਉਂਕਿ ਇੱਥੇ ਉਹਨਾਂ ਨੂੰ ਦੇਰੀ ਵੀ ਹੋਈ ਹੈ। ਜ਼ਿਕਰਯੋਗ ਹੈ ਕਿ ਫੈਡਰਲ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਮੌਜੂਦਾ ਸਮੇਂ 1 ਲੱਖ ਤੋਂ ਵੱਧ ਮੁਲਾਜ਼ਮ ਹੜਤਾਲ ਦੇ ਉੱਪਰ ਨੇ ਤੇ ਹੜਤਾਲ 9ਵੇਂ ਦਿਨ ਵਿੱਚ ਦਾਖਲ ਹੋ ਚੁੱਕੀ ਹੈ। ਇਮੀਗ੍ਰੇਸ਼ਨ ਦਾ ਕੰਮ ਵੀ ਇਸ ਸਮੇਂ ਬੰਦ ਦਿਖਾਈ ਦੇ ਰਿਹਾ, ਜਿਸ ਬਾਰੇ ਇਮੀਗ੍ਰੇਸ਼ਨ ਮੰਤਰੀ ਵੱਲੋਂ ਪਹਿਲਾਂ ਹੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਸੀ। ਜਿਸ ਤਰ੍ਹਾਂ ਐਲਾਨ ਕੀਤਾ ਗਿਆ ਕਿ ਏਅਰਪੋਰਟਸ ਦੇ ਉੱਪਰ ਵੀ ਪ੍ਰਦਰਸ਼ਨ ਕੀਤਾ ਜਾਵੇਗਾ, ਉਸੇ ਤਰ੍ਹਾਂ ਹੀ ਦੇਖਣ ਨੂੰ ਮਿਲਿਆ। ਹੜਤਾਲ ਦੇ ਮੱਦੇਨਜ਼ਰ ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਪਰ PSAC ਮੈਂਬਰਸ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਅਤੇ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋਈਆਂ ਨੇ। ਹੜਤਾਲ ਕਰਨ ਵਾਲਿਆਂ ਵੱਲੋਂ ਦੱਸਿਆ ਗਿਆ ਕਿ ਆਖਿਰਕਾਰ ਉਹਨਾਂ ਦੀਆਂ ਕੀ ਮੰਗਾਂ ਨੇ ਤੇ ਉਹ ਸਰਕਾਰ ਤੋਂ ਕੀ ਚਾਹੁੰਦੇ ਹਨ। ਔਰਤਾਂ ਦੇ ਪ੍ਰੋਗਰਾਮ ਬਾਰੇ ਹਰਜੀਤ ਸੱਜਣ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਮੰਤਰੀ ਨੇ ਦੱਸਿਆ ਕਿ ਫੈਡਰਲ ਸਰਕਾਰ ਵੱਲੋਂ ਔਰਤਾਂ ਵਾਸਤੇ ਇਹ ਪ੍ਰੋਗਰਾਮ ਸਾਲ 2017 ਵਿੱਚ ਚਲਾਇਆ ਗਿਆ ਸੀ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਮੰਤਰੀ ਹਰਜੀਤ ਸੱਜਣ ਵੱਲੋਂ ਇੱਕ ਖਾਸ ਜਾਣਕਾਰੀ ਸਾਂਝੀ ਕੀਤੀ ਗਈ। ਇੰਟਰਨੈਸ਼ਨਲ ਡਿਵੈਲਪਮੈਂਟ ਮਿਨਿਸਟਰ ਹਰਜੀਤ ਸੱਜਣ ਔਰਤਾਂ ਦੇ ਵੌਇਸ ਐਂਡ ਲੀਡਰਸ਼ਿਪ ਪ੍ਰੋਗਰਾਮ ਦੇ ਬਾਰੇ ਗੱਲ ਕਰਦੇ ਹੋਏ ਦਿਖਾਈ ਦਿੱਤੇ। ਦੱਸੀਏ ਕਿ ਫੈਡਰਲ ਸਰਕਾਰ ਵੱਲੋਂ ਇਹ ਪ੍ਰੋਗਰਾਮ 2017 ਦੇ ਵਿੱਚ ਲਿਆਂਦਾ ਗਿਆ ਸੀ। ਇਸ ਬਾਰੇ ਹੁਣ ਨਿਊਜ਼ ਕਾਨਫਰੰਸ ਦੇ ਵਿੱਚ ਕੀ ਕੁਝ ਦੱਸਿਆ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। Now, this is a very important day for Canada's Feminist International Assistance Policy, and one that has been in the making for some time. On that point, I would like to thank my friend and colleague, Mary-Claude Bibeau, who was the minister at that time, who unveiled the Feminist International Assistance Policy 6 years ago and set the course for this day in motion. Now, this was not an easy feat. Canada's Feminist International Assistance Policy was first of its kind and continues to pave the way for the rest of the world. Our Feminist International Assistance Policy signaled a fundamental change for Canada's international assistance. Now, everywhere I go, and I hear the same thing, that the world needs and wants more of Canada. Now, there are those that may say that this is not true. They believe that the interest of Canadians lies solely within our borders.
But when Canadians lift up the most vulnerable around the world, when we stand up for women's rights and the rights of the most marginalized, when we fight for equality and equity and progress, when we create opportunities to foster peace, we understand why we hear the world needs more of Canada. Women and girls in all their diversity are now front and center in Canada's effort to reduce poverty and inequality and to build a more prosperous world. And despite all the challenges we have faced since then, I am proud to say that with Canada's Women's Voice and Leadership program, we are living up to that vision. Women's Voice and Leadership is a flagship initiative to support women's rights and organization LGBTQI+ groups tackling inequality in 31 countries and regions around the world. And this initiative is also central to our policy commitment to target 15% of Canada's official development assistance directly towards gender equality programming. ਸ਼ਰਾਬ ਵੇਚਣ ਵਾਲੀ ਕੰਪਨੀ ਵੱਲੋਂ ਫੈਸਲਾ ਲਿਆ ਗਿਆ ਕਿ ਉਹਨਾਂ ਵੱਲੋਂ ਸਟੋਰਾਂ ਦੇ ਉੱਪਰ ਜਿਹੜੇ ਪੇਪਰ ਦੇ ਬਣੇ ਬੈਗ ਨੇ ਉਹਨਾਂ ਨੂੰ ਬੰਦ ਕੀਤਾ ਜਾਵੇਗਾ। ਇਸ ਦੇ ਪਿੱਛੇ ਦਾ ਮਕਸਦ ਵੀ ਉਹਨਾਂ ਵੱਲੋਂ ਸਪਸ਼ਟ ਕੀਤਾ ਗਿਆ। ਕਹਿਣਾ ਹੈ ਕਿ ਹੁਣ ਜੋ ਦਰਖਤ ਨੇ ਉਹਨਾਂ ਨੂੰ ਬਚਾਉਣ ਸੰਬੰਧੀ ਇਹ ਉਪਰਾਲਾ ਕੀਤਾ ਜਾ ਰਿਹਾ ਹੈ। LCBO ਵੱਲੋਂ ਇੱਕ ਨਵਾਂ ਫੈਸਲਾ ਲਿਆ ਜਾ ਰਿਹਾ ਹੈ ਜਿੱਥੇ ਸਟੋਰਾਂ ਤੇ ਕਾਗਜ਼ ਦੇ ਬੈਗ ਬੰਦ ਕੀਤੇ ਜਾਣਗੇ। ਓਨਟਾਰੀਓ ਸੂਬੇ ਵਿੱਚ ਸ਼ਰਾਬ ਦੀ ਵਿਕਰੀ ਵਾਸਤੇ ਜ਼ਿੰਮੇਵਾਰ ਸੂਬਾਈ ਕਾਰਪੋਰੇਸ਼ਨ ਲਿਕਰ ਕੰਟਰੋਲ ਬੋਰਡ ਆਫ ਓਨਟਾਰੀਓ ਆਪਣੇ ਸਾਰੇ ਰੀਟੇਲ ਸਟੋਰਾਂ ਤੋਂ ਪੜਾਅਵਾਰ ਤਰੀਕੇ ਨਾਲ ਪੇਪਰ ਬੈਗਸ ਦੀ ਵਰਤੋਂ ਨੂੰ ਖਤਮ ਕਰ ਦੇਵੇਗਾ। ਇਸ ਸੂਬਾਈ ਅਦਾਰੇ ਦਾ ਕਹਿਣਾ ਹੈ ਕਿ ਕਦਮ ਹਰ ਸਾਲ 1,88,000 ਦਰਖਤਾਂ ਨੂੰ ਬਚਾਉਣ ਦੇ ਬਰਾਬਰ ਹੋਵੇਗਾ। ਉਹਨਾਂ ਵੱਲੋਂ ਦੱਸਿਆ ਗਿਆ ਕਿ 15 ਸਾਲ ਪਹਿਲਾਂ ਸਿੰਗਲ ਯੂਜ਼ ਪਲਾਸਟਿਕ ਬੈਗਸ ਦੀ ਵਰਤੋਂ ਬੰਦ ਕਰ ਦਿੱਤੀ ਗਈ ਸੀ ਅਤੇ ਆਉਣ ਵਾਲੇ ਕੁਝ ਮਹੀਨਿਆਂ ਦੌਰਾਨ ਪੇਪਰ ਬੈਗਸ ਦਾ ਇਸਤੇਮਾਲ ਵੀ ਬੰਦ ਹੋ ਜਾਵੇਗਾ। LCBO ਦਾ ਕਹਿਣਾ ਹੈ ਕਿ ਗ੍ਰਾਹਕ ਆਪਣੇ ਦੁਆਰਾ ਵਰਤੋਂ ਵਿੱਚ ਆ ਸਕਣ ਵਾਲੇ ਬੈਗ ਲਿਆ ਸਕਦੇ ਨੇ ਜਾਂ ਫਿਰ ਬੈਗ ਉੱਥੋਂ ਹੀ ਖਰੀਦੇ ਜਾ ਸਕਦੇ ਹਨ। ਗਾਹਕ ਬਿਨਾਂ ਕਿਸੇ ਕੀਮਤ ਦੇ ਦੁਬਾਰਾ ਵਰਤੇ ਗਏ ਕਾਰਡਬੋਰਡ ਬਾਕਸ ਜਾਂ ਫਿਰ 8 ਪੈਕ ਵਾਲਾ ਕੈਰੀਅਰ ਵੀ ਪ੍ਰਾਪਤ ਕਰ ਸਕਦੇ ਹਨ। ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਕਦਮ ਉਹਨਾਂ ਦੇ ਸਟੋਰ ਤੋਂ ਸਾਲਾਨਾ 135 ਮਿਲੀਅਨ ਪੇਪਰ ਬੈਗਸ ਹਟਾਵੇਗਾ, ਜਿਸ ਨਾਲ ਲਗਭਗ 2,665 ਟਨ ਕੂੜੇ ਵਿੱਚ ਕਮੀ ਆਵੇਗੀ। ਹਾਲ ਹੀ ਵਿੱਚ LCBO ਦੇ ਟਰੀ ਕੈਨੇਡਾ ਨਾਮ ਦੀ ਇੱਕ NGO ਨਾਲ ਸਾਂਝੇਦਾਰੀ ਕੀਤੀ ਹੈ ਜੋ ਆਪਣੀ ਨਵੀਂ ਮੁਹਿੰਮ ਤਹਿਤ ਓਨਟਾਰੀਓ ਵਿੱਚ ਰੁੱਖ ਲਗਾਉਣ ਲਈ ਪੈਸੇ ਇਕੱਠੇ ਕਰ ਰਹੇ ਨੇ। ਸੰਸਥਾ ਦੇ ਪ੍ਰੈਜ਼ੀਡੈਂਟ ਨੇ ਕਿਹਾ ਕਿ 15 ਸਾਲ ਪਹਿਲਾਂ ਅਸੀਂ ਆਪਣੇ ਸਟੋਰਾਂ ਤੋਂ ਸਿੰਗਲ ਯੂਜ਼ ਪਲਾਸਟਿਕ ਬੈਗ ਹਟਾਏ ਸਨ। ਹੁਣ ਇਕਹਿਰੀ ਵਰਤੋਂ ਵਾਲੇ ਕਾਗਜ਼ ਦੇ ਬੈਗਾਂ ਨੂੰ ਹਟਾਉਣਾ ਵਾਤਾਵਰਣ ਦੇ ਪ੍ਰਭਾਵ ਨੂੰ ਘੱਟ ਕਰਨ ਦੇ ਸਾਡੇ ਯਤਨਾਂ ਵਿੱਚੋਂ ਮਹੱਤਵਪੂਰਨ ਕਦਮ ਹੈ। ਟੈਕਸ ਬਾਰੇ NDP ਮੈਂਬਰ ਪਾਰਲੀਮੈਂਟ ਦਾ ਪੱਖ ਸਾਹਮਣੇ ਹੈ, ਜਿੱਥੇ ਉਹਨਾਂ ਵੱਲੋਂ ਇਸ ਸੰਬੰਧੀ ਆਪਣੇ ਵਿਚਾਰ ਸਾਂਝੇ ਕੀਤੇ ਗਏ। NDP ਮੈਂਬਰ ਪਾਰਲੀਮੈਂਟ ਨਿਊਜ਼ ਕਾਨਫਰੰਸ ਦੇ ਵਿੱਚ ਬੋਲਦੇ ਹੋਏ ਦਿਖਾਈ ਦਿੱਤੇ ਨੇ। ਟੈਕਸ ਦੇ ਸੰਬੰਧ ਵਿੱਚ NDP ਮੈਂਬਰ ਪਾਰਲੀਮੈਂਟ ਵੱਲੋਂ ਫੈਡਰਲ ਸਰਕਾਰ ਤੋਂ ਅਪੀਲ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਵੱਲੋਂ ਫੈਡਰਲ ਸਰਕਾਰ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕੀਤੇ ਗਏ ਨੇ। ਟੈਕਸ ਨੂੰ ਲੈ ਕੇ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। We know that Canadians are struggling through an inflation crisis where the cost of groceries and basic necessities are out of control. A cost of living crisis we haven't seen in over a generation. Meanwhile, it's tax season and people are rushing to get their taxes in to avoid fines. Canadians overwhelmingly play by the rules and expect everyone to do the same. But the sad reality is that there are different rules for Canadians, hardworking Canadians, people on fixed incomes, and for billionaire tax cheats, on the other hand. What better proof than how this government dealt with Canadians like the ones in my constituency who applied for CERB payments during a public health emergency and were later found to be ineligible. Many of the people that I represent live in communities with high rates of unemployment, reliant on social assistance, and they believed that CERB payments were there to help all of us during a difficult time, only to find out now that the government is vigorously clawing that money back. The reality is that the federal government has already clawed back more than $3.2 billion from Canadians who access CERB. Yet following the leaks about billionaire tax cheats in the Panama Paradise and Pandora Papers, nothing has changed. We know that 900 Canadian individuals, trusts, and foundations were mentioned in the Panama Papers. In the Paradise Papers, it was 3,300, and the Pandora Papers, 500.
Due to the order paper question we filed recently, we also know that out of those numbers, the CRA only had 5 criminal investigations. We also know that the CRA only levied $62.5 million in assessment and fines. ਭਲਕੇ ਸਰੀ ਪੁਲਿਸ ਦੇ ਬਾਰੇ ਫੈਸਲਾ ਆਵੇਗਾ ਜਿੱਥੇ ਇਹ ਦੱਸਿਆ ਜਾਵੇਗਾ ਕਿ ਸਰੀ ਦੇ ਵਿੱਚ RCMP ਰਹੇਗੀ ਜਾਂ ਫਿਰ ਉਹਨਾਂ ਦੀ ਜਗ੍ਹਾ ਸਰੀ ਪੁਲਿਸ ਨੂੰ ਦਿੱਤੀ ਜਾਣੀ ਹੈ। ਸਰੀ ਦੇ ਵਿੱਚ ਪੁਲਿਸਿੰਗ ਨੂੰ ਲੈ ਕੇ ਜੋ ਹੁਣ ਤੱਕ ਦੀ ਅਪਡੇਟ ਹੈ ਤੁਹਾਡੇ ਨਾਲ ਇਸ ਖਬਰ ਵਿੱਚ ਸਾਂਝੀ ਕਰਾਂਗੇ। ਸਰੀ ਪੁਲਿਸ ਬਾਰੇ ਸ਼ੁੱਕਰਵਾਰ ਨੂੰ ਫੈਸਲਾ ਆਉਣਾ ਹੈ ਜਿੱਥੇ ਸਰਕਾਰ ਇਸ ਬਾਰੇ ਆਪਣਾ ਫੈਸਲਾ ਸੁਣਾਵੇਗੀ। ਜੀ ਹਾਂ, ਸਰੀ ਸ਼ਹਿਰ ਵਿੱਚ RCMP ਜਾਂ ਫਿਰ ਸਰੀ ਦੀ ਆਪਣੀ ਪੁਲਿਸ ਦੇ ਭਵਿੱਖ ਬਾਰੇ ਸਰਕਾਰ ਵੱਲੋਂ ਸ਼ੁੱਕਰਵਾਰ ਨੂੰ ਫੈਸਲਾ ਲਿਆ ਜਾਵੇਗਾ। ਬ੍ਰਿਟਿਸ਼ ਕੋਲੰਬੀਆ ਦੇ ਸੋਲਿਸਿਟਰ ਜਨਰਲ ਮਾਈਕ ਇਸ ਬਾਰੇ ਆਪਣਾ ਫੈਸਲਾ ਸੁਣਾਉਣਗੇ। ਦੱਸ ਦਈਏ ਕਿ ਸਰੀ ਸ਼ਹਿਰ ਵਿੱਚ ਸਰੀ ਪੁਲਿਸ ਜਾਂ ਫਿਰ RCMP ਰੱਖਣ ਦਾ ਵਿਵਾਦ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪੁਲਿਸਿੰਗ ਮਿਊਨਿਸਪਲ ਅਧਿਕਾਰ ਖੇਤਰ ਦੇ ਅਧੀਨ ਹੈ ਤੇ ਸਿਟੀਜ਼ ਨੂੰ ਆਪਣੀ ਪੁਲਿਸ ਸੇਵਾ ਨੂੰ ਬਦਲਣ ਵਾਸਤੇ ਸੂਬਾਈ ਪ੍ਰਵਾਨਗੀ ਦੀ ਜ਼ਰੂਰਤ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਫੈਸਲਾ ਲੈਣ ਵਿੱਚ ਕਈ ਕਾਰਕਾਂ ਨੂੰ ਧਿਆਨ ਵਿੱਚ ਰੱਖਿਆ ਜਾਵੇਗਾ। ਜਨਵਰੀ ਮਹੀਨੇ ਦੌਰਾਨ ਕਿਹਾ ਗਿਆ ਸੀ ਕਿ ਸਰੀ ਵਿੱਚ ਪੁਲਿਸਿੰਗ ਤਬਦੀਲੀ ਬੇਮਿਸਾਲ ਅਤੇ ਗੁੰਝਲਦਾਰ ਹੈ ਤੇ ਇਸ ਵਾਸਤੇ ਡੂੰਘਾਈ ਨਾਲ ਵਿਸ਼ਲੇਸ਼ਣ ਦੀ ਜ਼ਰੂਰਤ ਹੈ। ਸਿਟੀ ਆਫ ਸਰੀ RCMP ਤੇ ਸਰੀ ਪੁਲਿਸ ਸਰਵਿਸ ਵੱਲੋਂ ਆਪਣੀ ਰਿਪੋਰਟਾਂ ਰਿਵਿਊ ਵਾਸਤੇ ਸਰਕਾਰ ਕੋਲ ਭੇਜੀਆਂ ਗਈਆਂ ਨੇ। ਫੌਰਨਵਰਡ ਨੇ ਕਿਹਾ ਕਿ ਸਰੀ ਜੋ ਕਿ ਬ੍ਰਿਟਿਸ਼ ਕੋਲੰਬੀਆ ਦਾ ਦੂਜਾ ਸਭ ਤੋਂ ਵੱਧ ਆਬਾਦੀ ਵਾਲਾ ਸ਼ਹਿਰ ਹੈ, ਇਸ ਵਿੱਚ ਪੁਲਿਸ ਸੇਵਾ ਦੇ ਉਚਿਤ ਪੱਧਰ ਤੇ ਬਣਾਈ ਰੱਖਣ ਸਰਕਾਰ ਦੀ ਤਰਜੀਹ ਵਿੱਚ ਸ਼ਾਮਲ ਹੈ ਤੇ ਇਸ ਨਾਲ ਇਹ ਵੀ ਯਕੀਨੀ ਬਣਾਉਣਾ ਹੈ ਕਿ ਸੂਬੇ ਦੇ ਹੋਰਨਾਂ ਹਿੱਸਿਆਂ ਵਿੱਚ ਪੁਲਿਸ ਸੇਵਾਵਾਂ ਤੇ ਮਾੜਾ ਅਸਰ ਨਾ ਪਵੇ। ਬ੍ਰਿਟਿਸ਼ ਕੋਲੰਬੀਆ ਵਿੱਚ RCMP ਦੀ ਥਾਂ ਸਰੀ ਸ਼ਹਿਰ ਦੀ ਪੁਲਿਸ ਲਿਆਂਦੀ ਜਾ ਰਹੀ ਹੈ। ਮੇਅਰ ਡੱਗ ਦੀ ਅਗਵਾਈ ਵਿੱਚ ਸਰੀ ਦੀ ਸਾਬਕਾ ਸਿਟੀ ਕੌਂਸਲ ਨੇ ਸਰੀ ਵਿੱਚ RCMP ਨੂੰ ਹਟਾ ਕੇ ਸਰੀ ਦੀ ਨਵੀਂ ਪੁਲਿਸ ਫੋਰਸ ਤਿਆਰ ਕਰਨ ਦਾ ਫੈਸਲਾ ਲਿਆ ਸੀ, ਪਰ ਸਰੀ ਦੀ ਨਵੀਂ ਮੇਅਰ ਬ੍ਰੈਡਾ ਦੀ ਮੌਜੂਦਾ ਕੌਂਸਲ ਨੇ ਇਸ ਤਬਦੀਲੀ ਨੂੰ ਰੋਕ ਦਿੱਤਾ ਸੀ ਤੇ ਸਰੀ ਵਿੱਚ RCMP ਨੂੰ ਬਰਕਰਾਰ ਰੱਖਣ ਦਾ ਆਪਣਾ ਪਲਾਨ ਸੂਬਾ ਸਰਕਾਰ ਨੂੰ ਭੇਜਿਆ ਸੀ। ਸਿਟੀ ਆਫ ਸਰੀ ਵੱਲੋਂ ਆਉਂਦੇ 5 ਵਰ੍ਹਿਆਂ ਲਈ ਬਜਟ ਦਾ ਖਰੜਾ ਜਾਰੀ ਕਰ ਸਾਲ 2023 ਵਿੱਚ ਪ੍ਰਾਪਰਟੀ ਟੈਕਸ ਅੰਦਰ 16.5% ਦੀ ਵਾਧੇ ਦੀ ਤਜਵੀਜ਼ ਕੀਤੀ ਸੀ ਤਾਂ ਜੋ ਸਰੀ ਪੁਲਿਸ ਦੀ ਤਬਦੀਲੀ ਨਾਲ ਸੰਬੰਧਿਤ ਲਾਗਤਾਂ ਨੂੰ ਪੂਰਾ ਕੀਤਾ ਜਾ ਸਕੇ। ਇਸ ਤੋਂ ਬਾਅਦ ਸਰੀ ਪੁਲਿਸ ਸਰਵਿਸ ਦੇ ਮੁਖੀ ਨੇ ਸ਼ਹਿਰ ਵਿੱਚ ਪੁਲਿਸਿੰਗ ਤਬਦੀਲੀ ਵਾਸਤੇ ਖਰਚਿਆਂ ਦੀ ਇੱਕ ਸੁਤੰਤਰ ਆਡਿਟ ਦੀ ਮੰਗ ਕੀਤੀ। ਸਰੀ ਪੁਲਿਸ ਮੁਖੀ ਲਪਿੰਸਕੀ ਨੇ ਕਿਹਾ ਕਿ ਉਹਨਾਂ ਦੀ ਪੁਲਿਸ ਨੂੰ ਨਿਸ਼ਾਨਾ ਬਣਾਉਣ ਵਾਸਤੇ ਖਰਚਿਆਂ ਨੂੰ ਇੱਕ ਵੱਡਾ ਮੁੱਦਾ ਬਣਾ ਕੇ ਦੱਸਿਆ ਜਾ ਰਿਹਾ ਹੈ। ਰੱਖਿਆ ਮੰਤਰੀ ਵੱਲੋਂ ਸੁਡਾਨ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ। ਸੁਡਾਨ ਤੋਂ ਕੁਝ ਕੈਨੇਡੀਅਨਸ ਨੂੰ ਇਵੈਕੂਏਟ ਕੀਤਾ ਜਾਣਾ ਹੈ, ਜਿਸ ਤੋਂ ਬਾਅਦ ਅਨੀਤਾ ਆਨੰਦ ਇਸ ਬਾਰੇ ਗੱਲ ਕਰਦੇ ਹੋਏ ਦਿਖਾਈ ਦਿੱਤੇ। ਰੱਖਿਆ ਮੰਤਰੀ ਅਨੀਤਾ ਆਨੰਦ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਜਿੱਥੇ ਸੁਡਾਨ ਤੋਂ ਜੋ ਕਈ ਕੈਨੇਡੀਅਨਸ ਨੂੰ ਬਾਹਰ ਕੱਢਿਆ ਜਾਣਾ ਉਸ ਬਾਰੇ ਰੱਖਿਆ ਮੰਤਰੀ योजना साझी करते हुए दिखाई देते। इस मौके ते अनीता आनंद वालों की कुछ कहा, क्या आओ तुहानू सुणाते हां। I can confirm that a first Canadian evacuation flight from Sudan has taken place using an RCAF CC-130 Hercules aircraft. We will have more details to share soon. This is very good news, and I thank our Canadian Armed Forces personnel for their hard work to make this happen. Avant l'annonce d'aujourd'hui, j'aimerais faire le point sur les efforts du Canada pour évacuer ses citoyens du Soudan. Je peux confirmer qu'un premier vol canadien d'évacuation du Soudan a eu lieu à l'aide d'un avion CC-130 de l'aviation royale canadienne. Nous aurons bientôt plus de détails à partager, mais il s'agit évidemment d'une bonne nouvelle et je remercie le personnel des forces armées canadiennes pour leur travail acharné. Maintenant, je peux commencer avec le discours. Ambassador Ferrari, friends from the British High Commission, where are you? There you are. Cody, partners from Leonardo UK, Leonardo Canada, IMP Aerospace and Defence, CAE, Collins, GE. Good morning, bonjour. It's such a pleasure to be back in Nova Scotia. As Dave mentioned, I was born and raised in Nova Scotia. My parents immigrated here. My sisters and I grew up not far from here in Kentville, Nova Scotia.
And as a young girl, ਪ੍ਰਿਸਕ੍ਰਿਪਸ਼ਨ ਡਰੱਗ ਦੇ ਬਾਰੇ ਐਨਡੀਪੀ ਮੈਂਬਰ ਪਾਰਲੀਮੈਂਟ ਦਾ ਬਿਆਨ ਸਾਹਮਣੇ ਆਇਆ ਜਿੱਥੇ ਵਾਧੀਆਂ ਕੀਮਤਾਂ ਦਾ ਜ਼ਿਕਰ ਉਹਨਾਂ ਵੱਲੋਂ ਕੀਤਾ ਗਿਆ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਆਪਣਾ ਪੱਖ ਰੱਖਦੇ ਹੋਏ ਦਿਖਾਈ ਦਿੱਤੇ। ਪ੍ਰਿਸਕ੍ਰਿਪਸ਼ਨ ਡਰੱਗਸ ਦੀਆਂ ਕੀਮਤਾਂ ਦੇ ਬਾਰੇ ਐਨਡੀਪੀ ਮੈਂਬਰ ਪਾਰਲੀਮੈਂਟ ਵੱਲੋਂ ਨਿਊਜ਼ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਜਿੱਥੇ ਉਹਨਾਂ ਨੇ ਇਸ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ। ਇਸ ਮੁੱਦੇ ਨੂੰ ਲੈ ਕੇ ਉਹਨਾਂ ਦਾ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਂਦੇ ਹਾਂ। Canadians depend on access to pharmaceutical medicines as an essential part of their health care. But this is a struggle for millions of individuals and their families because Canadians pay the third highest prices in the world for prescription medicine. And with millions of Canadians without pharmaceutical insurance, this is devastating. It's a tragic fact that many Canadians get sicker and some even die simply because they cannot access the medicines that they need and their doctors prescribe. Now, the Trudeau government has been promising to address skyrocketing drug prices ever since they were elected in 2015. Yet, not only have they failed to lower drug prices in Canada, prices have actually increased every single year that they've been in power. Now, the major policy that the Liberals announced to lower drug prices began in 2016. With overdue reforms to the way that we regulate the prices of patented pharmaceuticals in Canada. We do this through our federal drug regulator, known as the Patented Medicine Prices Review Board. They're the sheriff who is supposed to patrol drug companies and make sure that Canadians aren't paying excessive prices for their drugs. Now, in 2017, the PMPRB produced draft regulations that would make 3 major reforms to the way drugs are priced in Canada and specifically to address excessive pricing. These are, first, to alter the list of comparator countries used to set relative prices. Second, to allow confidential rebates that drug companies often give to their buyers. And third, to allow the PMPRB to consider the pharmacoeconomic value and market size. ਪਾਰਟੀ ਵੱਲੋਂ ਅਮਰੀਕਾ ਵਿੱਚ ਚੋਰੀ ਕੀਤੀ ਗਈ ਇਹ ਚੋਰੀ ਉਸਨੇ ਮਾਲਕ ਤੋਂ ਹੀ ਕੀਤੀ ਹੈ ਤੇ ਪਰਿਵਾਰ ਸਮੇਤ ਉਹ ਭਾਰਤ ਦੇ ਵਿੱਚ ਭੱਜ ਗਿਆ ਜਿਸ ਤੋਂ ਬਾਅਦ ਅਧਿਕਾਰੀਆਂ ਨੇ ਜਾਣਕਾਰੀ ਸਾਂਝੀ ਕੀਤੀ। ਅਮਰੀਕਾ ਵਿੱਚ ਕੁਝ ਸਮਾਂ ਪਹਿਲਾਂ ਜੋ ਇੱਕ ਬੱਚਾ ਲਾਪਤਾ ਹੋਇਆ ਸੀ ਉਸ ਬਾਰੇ ਤਾਜ਼ਾ ਅਪਡੇਟ ਸਾਹਮਣੇ ਆਈ ਹੈ ਜਿੱਥੇ ਲਾਪਤਾ ਬੱਚੇ ਦੇ ਭਾਰਤੀ ਮੂਲ ਦੇ ਮਤਰੇ ਪਿਤਾ ਤੇ ਕਈ ਡਾਲਰ ਚੋਰੀ ਕਰਨ ਦੇ ਦੋਸ਼ ਲਗਾਏ ਗਏ। ਅਧਿਕਾਰੀਆਂ ਵੱਲੋਂ ਇਸ ਦੀ ਜਾਣਕਾਰੀ ਦਿੱਤੀ ਗਈ। ਜੀ ਹਾਂ, ਇਹ ਮਾਮਲਾ ਅਮਰੀਕਾ ਦੇ ਟੈਕਸਸ ਸੂਬੇ ਦੇ ਨਾਲ ਜੁੜਿਆ ਹੋਇਆ ਹੈ ਜਿੱਥੇ ਪਿਛਲੇ ਕਈ ਮਹੀਨਿਆਂ ਤੋਂ ਲਾਪਤਾ 6 ਸਾਲ ਦੇ ਬੱਚੇ ਦੇ ਭਾਰਤੀ ਅਮਰੀਕੀ ਮਤਰੇਈ ਪਿਤਾ ਤੇ ਦੋਸ਼ ਲਗਾਏ ਗਏ। ਦੋਸ਼ ਮੁਤਾਬਕ ਪਿਛਲੇ ਮਹੀਨੇ ਆਪਣੀ ਪਤਨੀ ਅਤੇ 6 ਮਹੀਨਿਆਂ ਦੇ ਬੱਚਿਆਂ ਨਾਲ ਭਾਰਤ ਜਾਣ ਤੋਂ ਪਹਿਲਾਂ ਉਸਨੇ ਆਪਣੇ ਮਾਲਕ ਤੇ $10,000 ਚੋਰੀ ਕਰ ਲਏ। ਟੈਕਸਸ ਪੁਲਿਸ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਜਿੱਥੇ ਉਹਨਾਂ ਦੱਸਿਆ ਕਿ ਜੋੜੇ ਅਰਸ਼ਦੀਪ ਸਿੰਘ ਅਤੇ ਉਸਦੀ ਪਤਨੀ ਖਿਲਾਫ ਚੋਰੀ ਦੇ ਮਾਮਲੇ ਤੋਂ ਇਲਾਵਾ ਬੱਚੇ ਨੂੰ ਬੇਸਹਾਰਾ ਛੱਡਣ ਤੇ ਜਾਨ ਨੂੰ ਖਤਰੇ ਵਿੱਚ ਪਾਉਣ ਦੇ ਦੋਸ਼ ਦਾ ਮਾਮਲਾ ਦਰਜ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਨ੍ਹਾਂ ਭੱਜਣ ਵਾਲਿਆਂ ਨੂੰ ਗ੍ਰਿਫਤਾਰ ਕਰਕੇ ਅਮਰੀਕਾ ਦੇ ਹਵਾਲੇ ਕੀਤਾ ਜਾਵੇਗਾ ਤਾਂ ਜੋ ਉਹਨਾਂ ਤੋਂ ਲਾਪਤਾ ਹੋਣ ਬਾਰੇ ਬੱਚੇ ਦੀ ਜਾਣਕਾਰੀ ਮਿਲ ਸਕੇ। ਇਸ ਤੋਂ ਇਲਾਵਾ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੇ ਸੰਬੰਧ ਵਿੱਚ ਵਧੇਰੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤਾਂ ਕਿ ਬਾਕੀ ਦੀ ਅਪਡੇਟ ਉਹਨਾਂ ਨੂੰ ਪਤਾ ਲੱਗ ਸਕੇ। ਰਾਸ਼ਟਰਪਤੀ ਬਾਈਡਨ ਵੱਲੋਂ ਬੱਚਿਆਂ ਨਾਲ ਮੁਲਾਕਾਤ ਕੀਤੀ ਗਈ ਜਿੱਥੇ ਬੱਚਿਆਂ ਦੇ ਨਾਲ ਉਹ ਕਾਫੀ ਗੱਲਾਂ ਦੀ ਸਾਂਝ ਪਾਉਂਦੇ ਹੋਏ ਦਿਖਾਈ ਦਿੱਤੇ। ਇਸ ਦੀ ਵੀਡੀਓ ਉਹਨਾਂ ਨੇ ਖੁਦ ਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਵੀ ਸਾਂਝੀ ਕੀਤੀ। ਰਾਸ਼ਟਰਪਤੀ ਜੋ ਬਾਈਡਨ ਵੱਲੋਂ ਬੱਚਿਆਂ ਨਾਲ ਮੁਲਾਕਾਤ ਕੀਤੀ ਗਈ ਜਿੱਥੇ ਕਾਫੀ ਗੱਲਾਂ ਦੀ ਸਾਂਝ ਪਾਉਂਦੇ ਹੋਏ ਦਿਖਾਈ ਦਿੱਤੇ ਨੇ। ਇਸ ਮੌਕੇ ਤੇ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਕੀ ਕੁਝ ਕਿਹਾ ਗਿਆ, ਬੱਚਿਆਂ ਦੇ ਨਾਲ ਉਹ ਕਿਹੜੀਆਂ ਗੱਲਾਂ ਕਰ ਰਹੇ ਸਨ, ਆਓ ਤੁਹਾਨੂੰ ਸੁਣਾਉਂਦੇ ਹਾਂ। In America, you're allowed to have really different points of view. You can really disagree on which direction you think that we should take the country, whether we should be spending money on this program or that program, or we should be dealing with one country or another. But in the past, we've always, at the end of the day, come together. We've always come together. And so the most important thing to remember is that, America is the most unusual country in the world. And for you little kids, unique, meaning there's not any other country like it. Most countries become countries because they are all the same religion, or they're all the same ethnicity, or they all have the same backgrounds. They're all very similar. But America is the only country that was built on an idea,
And no matter how young you are, I hope you remember the idea. And that is that we're based not on where we live, not the geography. We're based on this idea. And this is true. It says, we hold these truths to be self-evident, that all men and women are created equal, endowed by their Creator, endowed by God, with certain inalienable rights, meaning rights that they have just because they're born. And those rights are life, to have a good life, liberty, and the pursuit of happiness. No other country is based on that idea. No other country in the world. That's what makes us so special. And that's what makes us the envy of the world. And I tell you, your moms and dads, both in the press as well as in government, they allow us to be able to make it work. We've never completely reached our 11 मई ਨੂੰ ਟਾਈਟਲ 42 ਖਤਮ ਹੋਣ ਜਾ ਰਿਹਾ ਹੈ। ਇਸ ਸੰਬੰਧੀ ਹੁਣ ਸਰਕਾਰ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ। ਬਾਈਡਨ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਕਿ 11 ਮਈ ਤੋਂ ਬਾਰਡਰ ਦੇ ਉੱਪਰ ਸਖਤੀ ਬਰਕਰਾਰ ਰਹਿਣ ਵਾਲੀ ਹੈ। ਹੁਣ ਜਿਹੜੇ ਵੀ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਕਰਨਗੇ ਉਹਨਾਂ ਨੂੰ ਐਂਟਰੀ ਆਸਾਨੀ ਦੇ ਨਾਲ ਨਹੀਂ ਮਿਲੇਗੀ। ਕੀ ਹੈ ਪੂਰੀ ਜਾਣਕਾਰੀ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਟਾਈਟਲ 42 ਦਾ ਮੁੱਦਾ ਇੱਕ ਵਾਰ ਫਿਰ ਤੋਂ ਗੂੰਜਿਆ, ਜਿੱਥੇ ਟਾਈਟਲ 42 ਖਤਮ ਹੋਣ ਦੇ ਬਾਰੇ ਸਵਾਲ ਪੁੱਛਿਆ ਗਿਆ ਹੈ। DHS ਸੈਕਟਰੀ ਵੱਲੋਂ ਇਹ ਸਵਾਲ ਪੁੱਛਿਆ ਗਿਆ ਕਿ ਜਦੋਂ ਟਾਈਟਲ 42 ਸਮਾਪਤ ਹੋ ਜਾਵੇਗਾ ਤਾਂ ਮਾਈਗ੍ਰੈਂਟਸ ਦੀ ਪ੍ਰੋਸੈਸਿੰਗ ਸੈਂਟਰ ਦੇ ਵਿੱਚ ਕਿਵੇਂ ਕੀਤੀ ਜਾਵੇਗੀ ਤੇ ਇਸ ਨੂੰ ਲੈ ਕੇ ਹੋਰ ਵੀ ਕਈ ਸਵਾਲ ਪੁੱਛਦੇ ਹੋਏ ਦਿਖਾਈ ਦਿੱਤੇ। That will scale up over time. We are going to begin in collaboration, of course, with the State Department and our partner countries to begin in several thousand each month. 5,000-6,000 plus each month individuals processed, a material impact on the decision making of people who are seeking relief in a country. The whole model is to reach the people where they are, to cut the smugglers out, and to have them avoid the perilous journey that too many do not make. But we are beginning in Guatemala and Colombia. We are beginning at the level that I described, and we will scale up. We are incredibly proud of the fact that we negotiated this agreement with those foreign countries, and we hope to expand beyond there. Thanks, Ali. And Matt, just to add one point on that, I think that as this effort moves forward and we establish it, my expectation would be that even beyond the numbers of people who might be processed in a given month, other people seeing that this is now a way to access legal pathways to the United States that doesn't require them to, again, take the hazardous journey to our border and to put themselves in the hands of smugglers and then to come only to be turned away in any event. My expectation would be that many other people, beyond those who are actually being processed in a given month, will stay put and wait to avail themselves of this additional way of accessing legal pathways. So we'll see. We have to build it out, and we're very actively working on doing that. ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। IRCC ਦੀ ਹੜਤਾਲ ਦੌਰਾਨ ਨਿਕਲਿਆ ਡਰਾ 3000 ਤੋਂ ਵੱਧ ਸੱਦੇ ਕੀਤੇ ਗਏ ਜਾਰੀ। 에ਅਰਪੋਰਟ ਤੇ ਹੜਤਾਲ ਯਾਤਰੀ ਹੋਏ ਪਰੇਸ਼ਾਨ। ਔਰਤਾਂ ਦੇ ਪ੍ਰੋਗਰਾਮ ਬਾਰੇ ਬੋਲੇ ਹਰਜੀਤ ਸੱਜਣ। ਫੈਡਰਲ ਸਰਕਾਰ ਦੇ ਪ੍ਰੋਗਰਾਮ ਦਾ ਕੀਤਾ ਜ਼ਿਕਰ। ਸ਼ੁੱਕਰਵਾਰ ਨੂੰ ਸਰੀ ਪੁਲਿਸ ਬਾਰੇ ਆਵੇਗਾ ਫੈਸਲਾ, ਪਤਾ ਲੱਗੇਗਾ ਸਰੀ ਵਿੱਚ ਹੋਵੇਗੀ ਕਿਹੜੀ ਪੁਲਿਸ। ਕਾਗਜ਼ ਦੇ ਬੈਗ ਹੋਣਗੇ ਬੰਦ। CBO ਨੇ ਲਿਆ ਇਸ ਬਾਰੇ ਫੈਸਲਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੈ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ TV ਪੰਜਾਬ।